विनिंग पंजाब देख रहे हो तुसी ते मैं हाँ लखविंदर सिंह मान। इस वेले दी अहम खबर श्रोमणी अकाली दल दे नाल जुड़ी हुई सामने आ रही, जिथे दलजीत सिंह चीमा दे वल्लों एक अहम तंज कीता गया गा सुनील जाखड़ जिहड़े कि पिछले दिनी कांग्रेस नूं अलविदा कह के भारतीय जनता पार्टी दे विच जा रहे सी। सो किस तरह का तंज हैगा, सो उस बारे ज़्यादा गलबात वाली ज़्यादा जानकारी दे लई मेरे नाल जुड़े हुए ने साडे सीनियर सहयोगी प्रोफेसर मनजीत अणखी जी। अणखी साहब ਕਿਵੇਂ ਦੇਖ ਰਹੇ ਹੋ ਤੰਜ ਨੂੰ ਜੋ ਤੰਜ ਕਸਿਆ ਗਿਆ ਕਿਤਾਬਾਂ ਬਸਤੇ ਤੇ ਸਕੂਲ ਦੀ ਗੱਲ ਕਰਦੇ ਹੋਏ ਨਜ਼ਰ ਆਈ ਆ ਸ਼੍ਰੋਮਣੀ ਅਕਾਲੀ ਦਲ? ਦੇਖੋ ਬਲਜੀਤ ਸਿੰਘ ਜੀ, ਟੀਮਾਂ ਦਾ ਜਿਹੜਾ ਸੁਣੀ ਜਾਖੜ ਦੇ ਉੱਤੇ ਇਹ ਤੰਜ ਆ, ਇਹ ਜਿਹੜਾ ਵਿਅੰਗ ਆ, ਇਹ ਤਾਂ ਕਸਿਆ ਗਿਆ ਕਿਉਂਕਿ ਬੀਤੇ ਦਿਨ ਸੁਣੀ ਜਾਖੜ ਨੇ ਚੈਨਲ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਸੀ ਕਿ ਅਕਾਲੀ ਦਲ ਆਪਣੇ ਪੰਥਕ ਏਜੰਡੇ ਤੋਂ ਭਟਕ ਚੁੱਕਾ ਤੇ ਤਾਂ ਕਰਕੇ ਉਹ ਚੋਣਾਂ ਦੇ ਵਿੱਚ ਹਾਰਿਆ ਆ। ਉਹਨਾਂ ਨੇ ਕਾਫੀ ਵਿਸਥਾਰ ਦੇ ਨਾਲ ਅਕਾਲੀ ਦਲ ਉੱਤੇ ਜਿਹੜੇ ਵਾਰ ਜਿਹੜੇ ਸੀ ਉਹ ਕੀਤੇ ਸੀ। ਉਹਨਾਂ ਨੇ ਇੱਥੋਂ ਤੱਕ ਵੀ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਜੇਕਰ ਸਿੱਖਾਂ ਨੇ ਅਕਾਲੀ ਦਲ ਵੋਟਾਂ ਨਹੀਂ ਪਾਈਆਂ, ਹਿੰਦੂਆਂ ਨੇ ਬੀਜੇਪੀ ਨੂੰ ਨਹੀਂ ਪਾਈਆਂ, ਤਾਂ ਇਸਦਾ ਮਤਲਬ ਇਹ ਨਹੀਂ ਹੈਗਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਇੱਕ ਸਿੱਖ ਮੁੱਖ ਮੰਤਰੀ ਨੂੰ ਵੇਖਣਾ ਚਾਹੁੰਦੇ ਨੇ। ਪੰਜਾਬ ਦੇ ਲੋਕ ਬਦਲਾਵ ਚਾਹੁੰਦੇ ਸਨ, ਤਾਂ ਜਿਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਵਿੱਚ ਆਈ ਆ, ਤੇ ਇਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਔਰ ਭਾਜਪਾ ਨੂੰ ਸਾਰਿਆਂ ਨੂੰ ਨਵੇਂ ਤਰੀਕੇ ਤੋਂ ਸੋਚਣਾ ਪਏਗਾ। ਇਹੋ ਜਿਹਾ ਉਹਨਾਂ ਨੇ ਇੱਕ ਬਿਆਨ ਜਿਹੜਾ ਉਹ ਜਾਰੀ ਕੀਤਾ ਸੀ, ਤੇ ਜਿਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਨੂੰ ਵੀ ਰਗੜੇ ਲਾਏ ਤੇ ਕਾਂਗਰਸ ਪਾਰਟੀ ਨੂੰ ਵੀ ਰਗੜੇ ਲਾਏ। ਹੁਣ ਉਸੇ ਸੰਬੰਧ ਦੇ ਵਿੱਚ ਦਲਜੀਤ ਸਿੰਘ ਚੀਮਾ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਆ ਸੁਨੀਲ ਜਾਖੜ ਦੇ ਉਹਨਾਂ ਬਿਆਨਾਂ ਦੇ ਉੱਤੇ ਕਿ ਸੁਨੀਲ ਜਾਖੜ ਨੇ ਸਕੂਲ ਤਾਂ ਜਿਹੜਾ ਉਹ ਬਦਲ ਲਿਆ ਪਰ ਬਸਤਾ ਜਾਂ ਕਿਤਾਬਾਂ ਜਿਹੜੀਆਂ ਉਹੀ ਪੁਰਾਣੀਆਂ ਰੱਖੀਆਂ ਨੇ। ਇਹ ਉਸੇ ਸੰਦਰਭ ਦੇ ਵਿੱਚ ਦਿੱਤਾ ਗਿਆ ਇੱਕ ਬਿਆਨ ਆ ਕਿ ਅਜੇ ਵੀ ਉਹ ਜਿਹੜੀ ਕਾਂਗਰਸ ਦੇ ਏਜੰਡੇ ਦੀ ਜਿਹੜੀ ਬੋਲੀ ਜਿਹੜੀ ਉਹ ਬੋਲ ਰਹੇ ਨੇ। ਇਹ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿਉਂਕਿ ਬੀਤੇ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਤੇ ਜਦੋਂ ਸੁਨੀਲ ਜਾਖੜ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੁੰਦੇ ਸਨ ਜੀ, ਉਦੋਂ ਹਮੇਸ਼ਾ ਪੰਥਕ ਮੁੱਦਿਆਂ ਨੂੰ ਲੈ ਕੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਦੇ ਰਹੇ ਨੇ ਜੀ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਦੇ ਬੇਅਦਬੀ ਦੇ ਮੁੱਦੇ ਤੇ ਵੀ ਇਹਨਾਂ ਨੇ ਘੇਰਿਆ। ਬੈਦਲ ਕਲਾਂ ਕੋਟਪੂਰਾ ਗੋਲੀਕਾਂਡ ਦੇ ਵੀ ਉੱਤੇ ਸੁਨੀਲ ਜਾਖੜ ਜਿਹੜੇ ਨੇ ਅਕਾਲੀ ਦਲ ਨੂੰ ਘੇਰਦੇ ਰਹੇ ਨੇ। ਸੋ ਉਸੇ ਤਰਜ ਨੂੰ ਜਾਂ ਉਸੇ ਵਿਅੰਗ ਨੂੰ ਆਧਾਰ ਬਣਾ ਕੇ ਅੱਜ ਜਿਹੜਾ ਇਹ ਸਟੇਟਮੈਂਟ ਜਿਹੜੀ ਦਲਜੀਤ ਚੀਮੇ ਵੱਲੋਂ ਜਿਹੜੀ ਆ ਇੱਕ ਕਿਸਮ ਦਾ ਤੰਜ ਜਿਹੜਾ ਉਹ ਸੁਨੀਲ ਜਾਖੜ ਤੇ ਕੱਸਿਆ ਗਿਆ ਜੀ। ਹਾਂਜੀ ਬਿਲਕੁਲ, ਜਿਵੇਂ ਲਗਾਤਾਰ ਜੇ ਆਪਾਂ ਗੱਲ ਕਰੀਏ ਸੁਨੀਲ ਜਾਖੜ ਜੀ ਕਾਂਗਰਸ ਦੀਆਂ ਨੀਤੀਆਂ ਦੇ ਉੱਪਰ ਕਿੰਤੂ ਪਰੰਤੂ ਕਰਦੇ ਰਹੇ ਨੇ, ਪੰਜਾਬ ਕਾਂਗਰਸ ਦੇ ਉੱਪਰ ਕਿੰਤੂ ਪਰੰਤੂ ਕਰਦੇ ਰਹੇ ਨੇ, ਤੇ ਈਵਨ ਕਿ ਆਪਣੇ ਇੰਚਾਰਜ ਦੇ ਉੱਪਰ ਵੀ ਤਿੱਖੇ ਨਿਸ਼ਾਨੇ ਸਾਧਦੇ ਰਹੇ ਨੇ। ਲੇਕਿਨ ਹੁਣ ਕੀ ਕਾਰਨ ਹੈ ਵੀ ਲਗਾਤਾਰ ਈਡੀ ਦਾ ਸਕੰਜਾ ਕੱਸਿਆ ਜਾ ਰਿਹਾ ਹੈਗਾ ਰਾਹੁਲ ਗਾਂਧੀ ਦੇ ਉੱਪਰ? ਕੱਲ੍ਹ ਵੀ 8 ਤੋਂ 10 ਘੰਟੇ ਉਹਨਾਂ ਤੋਂ ਪੁੱਛਗਿੱਛ ਹੋਈ ਹੈ, ਅੱਜ ਫਿਰ ਈਡੀ ਸਾਹਮਣੇ ਪੇਸ਼ ਹੋਏ ਨੇ, ਤਾਂ ਇਹਦੇ ਵਿੱਚ ਝੂਠ ਵੀ ਕੁਛ ਨਹੀਂ ਲੱਗ ਰਿਹਾ ਵੀ ਕਿਉਂਕਿ ਜਿਸ ਤਰੀਕੇ ਨਾਲ ਕਾਂਗਰਸ ਨੂੰ ਘੇਰਦੇ ਨੇ ਅਕਾਲੀ ਦਲ ਦੇ ਉੱਪਰ ਲਗਾਤਾਰ ਹਮਲਾਵਰ ਹੁੰਦੇ ਨੇ, ਹੁਣ ਕੀ ਕਾਰਨ ਨੇ ਕਿ ਦਿਲ ਦੇ ਵਿੱਚ ਅਜੇ ਵੀ ਕੋਈ ਕਸਕ ਹੈਗੀ, ਦਿਲ ਦੇ ਵਿੱਚ ਅਜੇ ਵੀ ਕੁਛ ਕਾਂਗਰਸ ਦੇ ਲਈ ਜਾਂ ਹਾਈਕਮਾਨ ਦੇ ਲਈ ਕੋਈ ਰਿਸਪੈਕਟ ਹੈ ਜਿਹਦੇ ਕਾਰਨ ਉਹ ਰਾਹੁਲ ਗਾਂਧੀ ਦੇ ਲਈ ਬੋਲਣ ਲਈ ਜਾਂ ਸੋਨੀਆ ਗਾਂਧੀ ਦੇ ਲਈ ਕੁਛ ਵੀ ਬੋਲਣ ਲਈ ਤਿਆਰ ਨਹੀਂ? ਕਿਵੇਂ ਦੇਖ ਰਹੇ ਹੋ? ਦੇਖੋ ਇੱਕ ਗੱਲ, ਜਿੱਥੇ ਬੰਦੇ ਨੇ ਇੱਕ ਲੰਮਾ ਸਮਾਂ ਇੱਕ ਪਾਰਟੀ 'ਚ ਰਹਿ ਕੇ ਪਰੰਪਰਾ ਬਤਾਇਆ ਹੋਵੇ, ਪਰਿਵਾਰਕ ਸੰਬੰਧ ਲੰਮੇ ਹੋਣ ਇੱਕ ਪਾਰਟੀ ਨਾਲ, ਤਾਂ ਕੁਦਰਤੀ ਤੌਰ ਤੇ ਇੱਕ ਦਰਦ ਇੱਕ ਦੁੱਖ ਜਿਹੜਾ ਮਨ ਦੇ ਵਿੱਚ ਜ਼ਰੂਰ ਹੁੰਦਾ। ਮੈਂ ਇਹ ਗੱਲ ਇਹ ਸਪਸ਼ਟ ਕਰਨੀ ਚਾਹਾਂਗਾ ਕਿ ਸੁਨੀਲ ਜਾਖੜ ਅੱਜ ਦੀ ਤਰੀਕ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਹਾਈਕਮਾਨ ਨਾਲ ਉਨੇ ਨਾਰਾਜ਼ ਨਹੀਂ ਹਨ ਜਿੰਨੇ ਨਾਰਾਜ਼ ਅੰਬਿਕਾ ਸੋਨੀ ਦੀ ਉਸ ਸਥਿਤੀ ਤੋਂ ਹਨ ਜਿਸ ਕਰਕੇ ਉਹਨਾਂ ਕੋਲ ਮੁੱਖ ਮੰਤਰੀ ਦਾ ਅਹੁਦਾ ਆਉਂਦਿਆਂ ਰਹਿ ਗਿਆ ਸੀ। ਸੋ ਇਸ ਕਰਕੇ ਉਹਨਾਂ ਨੇ ਜਦੋਂ ਵੀ ਹਮੇਸ਼ਾ ਆਪਣਾ ਵਿਅੰਗ ਜਦੋਂ ਆਧਾਰ ਬਣਾਇਆ ਤਾਂ ਹਮੇਸ਼ਾ ਅੰਬਿਕਾ ਸੋਨੀ ਔਰ ਗਾਂਧੀ ਪਰਿਵਾਰ ਜਾਂ ਕਾਂਗਰਸ ਹਾਈਕਮਾਨ ਦੇ ਜਿਹੜੇ ਨਜ਼ਦੀਕੀ ਨੇ ਜਿਨ੍ਹਾਂ ਕਰਕੇ ਉਹ ਕੁਰਸੀ ਤੋਂ ਦੂਰ ਗਏ, ਉਹਨਾਂ ਨੂੰ ਹੀ ਉਹਨਾਂ ਨੇ ਆਪਣਾ ਟਾਰਗੇਟ ਜਿਹੜਾ ਹਮੇਸ਼ਾ ਕੀਤਾ ਹੈ। ਸ਼ਾਇਦ ਇਹੋ ਹੀ ਕਾਰਨ ਆ ਕਿ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਰਾਹੁਲ ਗਾਂਧੀ ਜਾਂ ਸੋਨੀਆ ਗਾਂਧੀ ਦੇ ਖਿਲਾਫ ਬੋਲਣ ਤੋਂ ਥੋੜਾ ਝਿਜਕ ਜਿਹੜੀ ਆ ਜ਼ਰੂਰ ਮਹਿਸੂਸ ਕਰਦੇ ਨੇ, ਤਾਂ ਕਿਉਂਕਿ ਪੁਰਾਣੇ ਸੰਬੰਧ ਨੇ, ਪਰਿਵਾਰਕ ਸੰਬੰਧ ਨੇ ਔਰ ਇੱਕ ਲੰਮਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਬਿਤਾਉਣ ਤੋਂ ਬਾਅਦ ਸੁਨੀਲ ਜਾਖੜ ਨੇ ਭਾਜਪਾ ਦਾ ਦਾਮਕ ਉਸ ਸਮੇਂ ਫੜਿਆ ਜਦੋਂ ਉਹਨਾਂ ਨੂੰ ਇੱਕ ਕਿਸਮ ਦੀ ਜਲਾਲਤ ਮਹਿਸੂਸ ਹੋਈ ਆ। ਪਰ ਅਜੇ ਵੀ ਗਾਂਧੀ ਪਰਿਵਾਰ ਤੇ ਖਾਸ ਤੌਰ ਤੇ ਰਾਹੁਲ ਗਾਂਧੀ ਨਾਲ ਉਹਨਾਂ ਦੇ ਜਿਹੜੇ ਸੰਬੰਧ ਨੇ ਉਹਨਾਂ ਨੂੰ ਇੱਕ ਚੰਗੇ ਮਾਹੌਲ ਦੇ ਵਿੱਚ ਵੇਖੇ ਜਾ ਸਕਦੇ ਨੇ ਜੀ। ਬਿਲਕੁਲ, ਪਰ ਅਣਖੀ ਸਰ ਗੱਲ ਇਹ ਹੈ ਦੂਸਰੇ ਪਾਸੇ ਜਿਵੇਂ ਹੁਣ ਇਹ ਚਰਚਾਵਾਂ ਨੇ ਵੀ ਭਾਜਪਾ ਕੋਈ ਵੱਡੀ ਜ਼ਿੰਮੇਵਾਰੀ ਸੌਂਪ ਸਕਦੀ ਹੈ ਸੁਨੀਲ ਜਾਖੜ ਜੀ ਨੂੰ, ਕਿ ਜੇਕਰ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਜੋ ਤਕਰੀਬਨ ਤੈਅ ਵੀ ਹੈ ਕਿਉਂਕਿ ਕਾਫੀ ਲੀਡਰਾਂ ਨੂੰ ਉਹ ਲੈ ਕੇ ਗਏ ਨੇ ਭਾਜਪਾ ਨੂੰ ਮਜ਼ਬੂਤੀ ਦੇਣ ਦੀ ਗੱਲ ਕਰ ਰਹੇ ਨੇ, ਜੇਕਰ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਸੌਂਪੀ ਜਾਂਦੀ ਆ ਕਿ ਉਹ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਸਕਣਗੇ, ਕਿ ਉਹ ਕਾਂਗਰਸ ਦੇ ਉੱਪਰ ਕਟਾਕਸ਼ ਕਰ ਸਕਣਗੇ ਜਿਵੇਂ ਕਿ ਉਹ ਬਚਦੇ ਨਜ਼ਰ ਆਏ ਨੇ
ਜਾਂ ਜਿਵੇਂ ਦਲਜੀਤ ਸਿੰਘ ਚੀਮਾ ਕਹਿ ਰਹੇ ਨੇ ਕਿ ਸੱਚਮੁੱਚ ਉਹ ਵਫਾਦਾਰ ਰਹਿਣਗੇ ਭਾਜਪਾ ਪ੍ਰਤੀ ਜਾਂ ਫਿਰ ਦਿਲ ਦੇ ਵਿੱਚ ਰਾਹੁਲ ਤੇ ਸੋਨੀਆ ਦੇ ਲਈ ਉਹੀ ਪਿਆਰ ਰਹੇਗਾ? ਦੇਖੋ ਸੁਨੀਲ ਜਾਖੜ ਜਿਹੜੇ ਨੇ ਬੜੇ ਸੁਲਝੇ ਹੋਏ ਸਿਆਸਤਦਾਨ ਨੇ। ਜਦੋਂ ਉਹਨਾਂ ਨੇ ਬੀਜੇਪੀ 'ਚ ਜਾਣ ਦਾ ਫੈਸਲਾ ਲਿਆ ਸੀ ਉਦੋਂ ਉਹਨਾਂ ਨੂੰ ਪਤਾ ਸੀ ਕਿ ਉਹ ਹੁਣ ਕਾਂਗਰਸ ਨੂੰ ਛੱਡ ਕੇ ਅਲਵਿਦਾ ਕਹਿ ਕੇ ਜਾ ਰਹੇ ਨੇ, ਤਾਂ ਕੁਦਰਤੀ ਤੌਰ ਤੇ ਸੁਨੀਲ ਜਾਖੜ ਦਾ ਜਿਹੜਾ ਸਿਆਸੀ ਕੈਰੀਅਰ ਹੈ ਇੱਕ ਡੈਡੀਕੇਸ਼ਨ ਵਾਲਾ ਵਫਾਦਾਰੀ ਕਾਂਗਰਸ ਦੇ ਪਰਿਵਾਰ ਦੇ ਪ੍ਰਤੀ ਉਹਨਾਂ ਦਾ ਰਿਹਾ ਆ। ਤਾਂ ਸੋ ਮੇਰਾ ਨਹੀਂ ਖਿਆਲ ਕਿ ਜੇਕਰ ਹੁਣ ਭਾਜਪਾ 'ਚ ਚਲੇ ਗਏ ਨੇ ਤੇ ਉਹ ਮੁੜ ਗੱਦਾਰੀ ਜਿਹੜੀ ਆ ਮਤਲਬ ਭਾਜਪਾ ਦੇ ਨਾਲ ਕਰਨ ਤੇ ਫਿਰ ਕਾਂਗਰਸ ਪਾਰਟੀ ਨੂੰ ਵਿੱਚ ਦੁਬਾਰਾ ਆਉਣ ਦੇ ਉਹਨਾਂ ਦਾ ਕੋਈ ਮਨਸ਼ਾ ਹੋਏ, ਇਸ ਤਰ੍ਹਾਂ ਦੀ ਲੱਗਦੀ ਨਹੀਂ ਹੈ। ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਤਗੜੀ ਸੰਨ ਜਿਹੜੀ ਆ ਉਹ ਲਾਈ ਆ ਹੁਣ ਇਹਦੇ ਵਿੱਚ ਕਾਂਗਰਸ ਦੇ ਵਿੱਚ ਲਵਾ ਕੇ ਭਾਜਪਾ ਨੂੰ ਤਾਕਤਵਰ ਕਰ ਰਹੇ ਆ, ਤਾਂ ਉਹ ਸੁਨੀਲ ਜਾਖੜ ਦੀ ਇਹ ਖਾਸੀਅਤ ਆ ਕਿ ਉਹ ਹੁਣ ਜੇਕਰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਂਦੇ ਤਾਂ ਉਹ ਭਾਰਤੀ ਜਨਤਾ ਪਾਰਟੀ ਨੂੰ ਹੀ ਮਜ਼ਬੂਤ ਕਰਨਗੇ, ਉਹ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਆ ਉਹ ਜ਼ਿੰਮੇਵਾਰੀ ਨੂੰ ਪੂਰਨ ਬਾਖੂਬੀ ਨਿਭਾਉਣਗੇ। ਜੀ ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਸੋ ਇਹ ਸਨ ਮੇਰੇ ਸੀਨੀਅਰ ਸਹਿਯੋਗੀ ਮਨਜੀਤ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਇਸ ਅਹਿਮ ਖਬਰ ਦੇ ਉੱਪਰ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਗਈ। ਜਾਣਕਾਰੀ ਇਹ ਦਿੱਤੀ ਗਈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਦੇ ਹੋਏ ਨਜ਼ਰ ਆਏ ਸੀ, ਚਾਹੇ ਉਹ ਆਪਾਂ ਗੱਲ ਕਰੀਏ ਵੱਡੇ ਬਾਦਲ ਸਾਹਿਬ ਜਾਂ ਫਿਰ ਛੋਟੇ ਬਾਦਲ ਸਾਹਿਬ ਜਾਂ ਫਿਰ ਬਹਿਵਲ ਕਲਾਂ ਗੋਲੀਕਾਂਡ, ਸੋ ਲਗਾਤਾਰ ਇੱਥੋਂ ਤੱਕ ਕਿ ਜਥੇਦਾਰ ਸਾਹਿਬ ਦੇ ਲਈ ਵੀ ਉਹ ਤਿੱਖੇ ਹਮਲੇ ਕਰਦੇ ਰਹੇ ਨੇ, ਵੀ ਉਹ ਇਨਵੋਲਵਮੈਂਟ ਕਰਦੇ ਰਹਿੰਦੇ ਨੇ ਰਾਜਨੀਤੀ ਵਿੱਚ, ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ। ਲੇਕਿਨ ਦੂਸਰੇ ਪਾਸੇ ਭਾਵੇਂ ਕਿ ਪੰਜਾਬ ਕਾਂਗਰਸ ਦੇ ਉੱਪਰ ਨਿਸ਼ਾਨੇ ਸਾਧਦੇ ਜ਼ਰੂਰ ਰਹੇ ਨੇ, ਉਹ ਉਹਨਾਂ ਨੇ ਹਰੀਸ਼ ਰਾਵਤ ਦੀ ਜੇਕਰ ਗੱਲ ਕਰੀਏ ਜੋ ਪੰਜਾਬ ਦੇ ਸੂਬਾ ਪੰਜਾਬ ਸੂਬੇ ਦੇ ਇੰਚਾਰਜ ਨੇ ਉਹਨਾਂ ਬਾਰੇ ਵੀ ਕੁਛ ਕਿਹਾ ਸੀਗਾ ਵੀ ਉਹ ਸਹੀ ਤਰੀਕੇ ਦੇ ਨਾਲ ਇਨਫੋਰਮੇਸ਼ਨ ਨਹੀਂ ਦੇ ਪਾਏ। ਨਿੱਜੀ ਚੈਨਲ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਵੀ ਸਪਸ਼ਟ ਦੋ ਜਿਹੜੇ ਹਰੀਸ਼ ਚੌਧਰੀ ਅਤੇ ਹਰੀਸ਼ ਰਾਵਤ ਦੋਹਾਂ ਹਰੀਸ਼ ਦੀ ਗੱਲ ਕਰਦੇ ਹੋਏ ਨਜ਼ਰ ਆਏ ਨੇ ਵੀ ਜੋ ਕਾਂਗਰਸ ਦਾ ਬੇੜਾ ਗਰਕ ਪੰਜਾਬ ਦੇ ਵਿੱਚ ਹੋਇਆ ਇਹ ਦੋ ਹਰੀਸ਼ਾਂ ਦੇ ਕਾਰਨ ਹੀ ਹੋਇਆ। ਪਹਿਲਾਂ ਉਹਨਾਂ ਨੇ ਹਰੀਸ਼ ਰਾਵਤ ਦੇ ਉੱਪਰ ਨਿਸ਼ਾਨਾ ਸਾਧਿਆ ਵੀ ਜੋ ਐਕਚੁਅਲ ਹਾਲਾਤ ਸੀ ਪੰਜਾਬ ਦੇ ਵਿੱਚ ਉਹ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਹਾਈ ਕਮਾਨ ਦੇ ਤੱਕ ਨਹੀਂ ਪਹੁੰਚਾ ਸਕੇ। ਉੱਥੇ ਵੀ ਜੇ ਕਹੀਏ ਪੰਜਾਬ ਦੇ ਜੋ ਹਾਲਾਤ ਹੋਏ ਨੇ ਉਹਦੇ ਉੱਪਰ ਬਚਾਅ ਕਰਦੇ ਹੋਏ ਨਜ਼ਰ ਆਏ ਸੀਗੇ। ਜੇਕਰ ਸੁਨੀਲ ਜਾਖੜ ਦੀ ਗੱਲ ਕਰੀਏ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਹਰੀਸ਼ ਰਾਵਤ ਨੇ ਸਹੀ ਤਰੀਕੇ ਦੇ ਨਾਲ ਇਨਫੋਰਮੇਸ਼ਨ ਹੀ ਨਹੀਂ ਦਿੱਤੀ ਵੀ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਹੋਏ ਨੇ, ਜਿਸ ਦੇ ਮੱਦੇਨਜ਼ਰ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੱਕ ਗਵਾਉਣੀ ਪਈ ਸੀ। ਉਸ ਟਾਈਮ ਹਰੀਸ਼ ਰਾਵਤ ਜੀ ਇੰਚਾਰਜ ਸੀਗੇ। ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਫੇਰਬਦਲ ਹੋਇਆ, ਉੱਧਰੋਂ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਗਈ ਅਤੇ ਦੂਸਰੇ ਪਾਸੇ ਹਰੀਸ਼ ਰਾਵਤ ਵੀ ਉੱਤਰਾਖੰਡ ਦੀਆਂ ਚੋਣਾਂ ਦੇ ਵਿੱਚ ਬਿਜ਼ੀ ਹੋਣ ਦਾ ਕਹਿ ਕੇ ਉਹ ਇੱਥੋਂ ਚਲੇ ਗਏ ਸੀ ਅਤੇ ਉਹਨਾਂ ਦੀ ਜਗ੍ਹਾ 'ਤੇ ਰਾਜਸਥਾਨ ਤੋਂ ਹਰੀਸ਼ ਚੌਧਰੀ ਨੂੰ ਲਗਾ ਦਿੱਤਾ ਗਿਆ ਸੀ ਇੰਚਾਰਜ। ਲੇਕਿਨ ਉਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਜੇਕਰ ਕਾਂਗਰਸ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਸੁਖਾਵੇਂ ਨਹੀਂ ਬਣੇ। ਲਗਾਤਾਰ ਕਾਂਗਰਸ ਦੇ ਵਿੱਚੋਂ ਵੱਡਾ ਪਲਾਨ ਹੁੰਦਾ ਰਿਹਾ। ਜੇਕਰ ਗੱਲ ਕਰੀਏ ਆਪਾਂ ਨਵਜੋਤ ਸਿੰਘ ਸਿੱਧੂ ਦੀ, ਉਸ ਮਾਮਲੇ ਦੇ ਵਿੱਚ ਵੀ ਨਾਮ ਉਛਲਿਆ ਸੀ ਹਰੀਸ਼ ਚੌਧਰੀ ਦਾ, ਅਤੇ ਨਾਲ ਹੀ ਨਾਲ ਸੁਨੀਲ ਜਾਖੜ ਦੇ ਮਾਮਲੇ ਦੇ ਵਿੱਚ ਵੀ ਹਰੀਸ਼ ਚੌਧਰੀ ਦਾ ਨਾਮ ਅੱਗੇ ਆਇਆ ਸੀ ਕਿ ਉਹਨਾਂ ਦੀ ਰੈਕਮੈਂਡੇਸ਼ਨ ਦੇ ਉੱਪਰ ਹੀ ਸਾਰਾ ਕੁਛ ਕੀਤਾ ਕਰਾਇਆ, ਜੋ ਨੋਟਿਸ ਹੋਇਆ ਸੀ ਜਿਸ ਤੋਂ ਬਾਅਦ ਸੁਨੀਲ ਜਾਖੜ ਨੇ ਕਾਂਗਰਸ ਨੂੰ ਅਲਵਿਦਾ ਕਿਹਾ ਸੀ। ਤਾਂ ਅੰਬਿਕਾ ਸੋਨੀ ਦੇ ਉੱਪਰ ਵੀ ਵਰਦੇ ਹੋਏ ਨਜ਼ਰ ਆਏ ਨੇ ਕਿ ਉਹਨਾਂ ਦੇ ਸੀਐਮ ਬਣਨ ਦੇ ਰਾਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਹਿੰਦੂ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣ ਸਕਦਾ। ਸੋ ਵੱਡੇ ਵੱਡੇ ਤੰਜ ਕਸੇ, ਲੇਕਿਨ ਹਰ ਵਾਰ ਉਹ ਜੇ ਆਪਾਂ ਗੱਲ ਕਰੀਏ ਸੋਨੀਆ ਗਾਂਧੀ ਦੀ ਜਾਂ ਰਾਹੁਲ ਗਾਂਧੀ ਦੀ ਹਾਈਕਮਾਨ ਦੀ ਗੱਲ ਕਰੀਏ, ਉਹਨਾਂ ਦਾ ਬਚਾਅ ਕਰਦੇ ਹੋਏ ਨਜ਼ਰ ਆਏ ਸੀ ਉਸ ਟਾਈਮ ਜਦੋਂ ਕਿ ਉਹ ਤਿੱਖੇ ਮੂਡ ਦੇ ਵਿੱਚ ਸੀਗਾ ਕਾਂਗਰਸ ਨੂੰ ਭੰਨਣ ਦੇ। ਅਤੇ ਹੁਣ ਉਹੀ ਗੱਲ ਦੇ ਉੱਪਰ ਤੰਜ ਕਰਦੇ ਹੋਈ ਆਈ ਆ ਸ਼੍ਰੋਮਣੀ ਅਕਾਲੀ ਦਲ ਦਲਜੀਤ ਚੀਮਾ ਜੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਨੇ ਸਕੂਲ ਭਾਵੇਂ ਬਦਲ ਲਿਆ, ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ ਨੇ, ਪਰ ਕਿਤਾਬਾਂ ਅਤੇ ਬੈਗ ਉਹੀ ਹੈ, ਭਾਵ ਕਿ ਉਹ ਹਾਈ ਕਮਾਨ ਦੇ ਖਿਲਾਫ ਅਜੇ ਵੀ ਬੋਲਣ ਨੂੰ ਤਿਆਰ ਨਹੀਂ, ਜਦੋਂ ਕਿ ਬਾਕੀ ਪਾਰਟੀਆਂ ਰਾਹੁਲ ਗਾਂਧੀ ਦੀ ਪੇਸ਼ੀ ਦੇ ਉੱਪਰ ਬੋਲ ਰਹੇ ਨੇ ਵੀ ਈਡੀ ਸਾਹਮਣੇ ਜੋ ਪੇਸ਼ ਹੋ ਰਹੇ ਨੇ, ਸੋਨੀਆ ਗਾਂਧੀ ਦੀ ਪੇਸ਼ੀ ਆ ਉਸ ਬਾਰੇ ਬਿਆਨ ਦੇ ਰਹੇ ਨੇ ਕਿ ਭਾਜਪਾ ਤਾਂ ਬੜਾ ਖੁੱਲ੍ਹ ਕੇ ਇਸ ਬਾਬਤ ਬੋਲ ਰਹੀ ਆ। ਸਿਮਰਤੀ ਇਰਾਨੀ ਦੀ ਗੱਲ ਕਰੀਏ, ਉਹਨਾਂ ਨੇ ਵੀ ਵੱਡੇ ਕੱਲ੍ਹ ਸ਼ਬਦੀ ਬਾਣ ਚਲਾਏ ਸੀਗੇ ਪੇਸ਼ੀ ਦੇ ਉੱਪਰ, ਅਤੇ ਕਾਂਗਰਸ ਵਰਕਰ ਸੀ ਉਹਨਾਂ ਦੇ ਵੱਲੋਂ ਜੋ ਪ੍ਰਦਰਸ਼ਨ ਹੋ ਸੀ ਉਹਦੇ ਉੱਪਰ ਬੜੇ ਖੁੱਲ੍ਹ ਕੇ ਬੋਲੇ ਸੀਗੇ। ਲੇਕਿਨ ਜੇਕਰ ਸੁਨੀਲ ਜਾਖੜ ਦੀ ਗੱਲ ਕਰੀਏ ਅਜੇ ਵੀ ਉਹ ਇਸ ਮਾਮਲੇ ਵਿੱਚ ਬਚਦੇ ਹੋਏ ਨਜ਼ਰ ਆ ਰਹੇ ਨੇ, ਅਜੇ ਵੀ ਉਹ ਕੁਛ ਬੋਲਣ ਨੂੰ ਤਿਆਰ ਨਹੀਂ, ਜਿਸ ਦੇ ਉੱਪਰ ਇਹ ਬੜਾ ਤੰਜ ਦਲਜੀਤ ਚੀਮਾ ਦੇ ਵੱਲੋਂ ਕੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੀ ਹਾਲਾਤ ਰਹਿਣਗੇ। ਸੁਨੀਲ ਜਾਖੜ ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਦੇਣ ਦੀ ਤਿਆਰੀ ਦੇ ਵਿੱਚ ਆ ਬੀਜੇਪੀ, ਕੀ ਉਹ ਬੀਜੇਪੀ ਪ੍ਰਤੀ ਪੂਰੇ ਵਫਾਦਾਰੀ ਦੇ ਨਾਲ ਰਹਿਣਗੇ, ਕੀ ਉਹ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੇ ਕੱਚੇ ਚਿੱਠਿਆਂ ਦੇ ਉੱਪਰ ਬੋਲਣ ਦੀ ਹਿਮਾਕਤ ਕਰਨਗੇ ਜਾਂ ਫਿਰ ਨਹੀਂ ਬੋਲਣਗੇ? ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਤੁਸੀਂ ਬਣੇ ਰਹੋ ਵਿਨਿੰਗ ਪੰਜਾਬ ਦੇ ਨਾਲ।